सरकारी विभाग अक्सर ही अपने पुठे कारनामिया लैके सुरखियों में बने रहते हैं। ताज़ा मामला नगर कौंसल रूपनगर के जगजीत नगर का है, जिथे एक व्यक्ति वालों एक कलोनाइजर को प्लाट खरीद के घर बनाया गया। शिकायतकर्ता अनुसार उस वालों घर बनाने लिए बकायदा नगर कौंसल को नक्शा पास करवाने की फीस समेत पानी और सीवरेज के लिए जो बन दिया फीसा ने वह भी जमा करवाई गई, पर कई महीने बीत जाने के बाद भी नगर कौंसल वालों पानी की पाइपलाइन नहीं पाई गई। इस दे बावजूद बिना कनैक्शन दिते पानी के बिल भेजे जा रहे हैं। जो इस संबंधी पीड़ित की सुनवाई ना हुई तो हलका विधायक अमरजीत सिंह संधुआ को लैके नगर कौंसल रूपनगर दफ्तर पहुँच गया। तो की कुछ होया उत्थे ये तुसीं आप ही सुन लवो। ਮੈਨੂੰ ਤਾਂ ਕੁੱਦੂ ਜਵਾਬ ਦੇਣਾ ਚਾਹੀਦਾ ਸੀ ਕਿ ਠੀਕ ਹੈ ਮੇਰੇ ਅੰਡਰ ਨਹੀਂ ਹੈ, ਮੈਂ ਰੈਗੂਲਾਈਜ਼ ਦੇ ਪੈਸੇ ਨਹੀਂ ਲੈਣੇ ਹੈ, ਅਸੀਂ ਫੁੱਟਾ ਫਰੂਜ਼ ਦੇ ਪੈਸੇ ਨਹੀਂ ਲੈਣੇ। ਐਕਸਨ ਸਾਹਿਬ ਸਤਿ ਸ਼੍ਰੀ ਅਕਾਲ, ਅਮਰਜੀਤ ਸਿੰਘ ਬੋਲਦਾ ਜੀ। ਯਾਰ ਇੱਕ ਰੋਪੜ ਫੰਡਰੇਸ਼ਨ ਕਲੋਨੀ ਹੈ, ਫਰੈਂਡਸ ਕਲੋਨੀ ਇਹ ਇਹਦਾ ਆਸ਼ੀਰਵਾਦ ਹੋਟਲ ਦੇ ਕੋਲ ਹੈ। ਇੱਕ ਸਾਲ ਹੋ ਗਿਆ ਬੰਦਿਆਂ ਨੂੰ ਘੁੰਮਦੇ ਨੇ, ਉੱਥੇ ਨਾ ਪਾਣੀ ਦੀ ਪਾਈਪਲਾਈਨ ਨਹੀਂ ਪਈ ਹੈਗੀ। उन्होंने पेमेंट भी 2017 की जमा कराई हुई, सारे पैसे भी जमा कराए हुए है 2017 के। आईओ साहब बैठे कहते एस्टीमेट नहीं आया, थोड़ा आईओ साहब दसो एस्टीमेट आया कि नहीं आया। ये कहते एस्टीमेट नहीं आया, एस्टीमेट अपना एक्सन साहब आप एस्टीमेट लिखिया सी तो आशीर्वाद हो एस्टीमेट भेजो पाइप का। एक साल के एस्टीमेट मैं किन्ने दिन पैसा पाइप मिलूंगी जी, मैंने दसो पहला प्रधान पास नहीं करूंगा ਕਿੱਦਾਂ ਪਾਸ ਕਰਾਉਂਦੇ ਯਾਰ ਆਪਾਂ, ਮੇਰੀ ਗੱਲ ਸੁਣੋ, ਪ੍ਰਧਾਨ ਜਿਹੜਾ ਮਰਜ਼ੀ ਬਣੇ ਦਾ ਨਹੀਂ ਕੀ ਲੈਣਾ ਹੈ, ਇਹਦਾ ਕੰਮ ਕਿੱਦਾਂ ਹੋਣਾ ਚਾਹੀਦਾ? ਤੁਸੀਂ ਅਫਸਰ ਸ਼ਾਹੀ ਹੈ ਯਾਰ, ਤੁਹਾਡੇ ਮੈਂ ਕੰਮ ਉੱਤੇ ਰਹਿਣਾ ਹੈ, ਪ੍ਰਧਾਨ ਨੇ ਥੋੜ੍ਹਾ ਆਪਣੇ ਕੋਲ ਦੇ ਕੰਮ ਕਰਨਾ ਹੈ। ਹਾਂਜੀ ਹਾਂਜੀ ਦੱਸੋ ਦੱਸੋ ਐਮੀ ਸਾਹਿਬ ਜੀ, ਅੱਜ ਆ ਜਾਂਦੇ ਜੀ, ਅੱਜ ਅਸੀਂ ਪਾਸ ਕਰ ਲਏ, ਅੱਜ ਤੋਂ ਭੇਜ ਦਿੰਦੇ। ਹਜੇ ਤਾਂ ਇਲੈਕਸ਼ਨ ਹੋਇਆ ਨਹੀਂ ਨਾ, ਆਪਣਾ ਤਾਂ 3 ਦਿਨ ਪਏ ਆ ਨਾ ਈਓ ਸਾਹਿਬ, ਆਪਣਾ ਤਾਂ 3 ਦਿਨ ਪਏ ਇਲੈਕਸ਼ਨ ਹੋਇਆ। ਅੱਜੇ ਤੁਸੀਂ ਮੰਗਾ ਕੇ ਐਸਟੀਓ ਸਾਹਿਬ ਤੇ ਪਾਸ ਕਰਾ ਲਓ, ਕਰਾ ਦਿੰਦੇ ਆਪਾਂ ਇਲੈਕਸ਼ਨ ਕਮੇਟੀ ਕੋਲ ਜਾਣਾ ਹੀ ਦੇਣਾ ਪ੍ਰਧਾਨ ਕੋਲ, ਹੈ ਜੀ ਇਹਨਾਂ ਦਾ ਕੰਮ ਹੋ ਜੂਗਾ, ਮੈਂ ਕੋਈ ਦਾ ਨਿੱਜੀ ਫਾਇਦਾ ਨਹੀਂ ਲੈਣਾ, ਇਹਦਾ ਕੰਮ ਹੋਣਾ ਚਾਹੀਦਾ ਪਬਲਿਕ ਦਾ ਯਾਰ। ਸਰ ਜੀ 2 ਸਾਲ ਮਕਾਨ ਬਣੇ ਨੂੰ ਹੋ ਗਿਆ, ਮੈਂ ਕਿਰਾਏ 'ਚ ਬੈਠਾ ਹੈ, ਬਗੈਰ ਪਾਣੀ ਤੋਂ ਮੈਂ ਸਿਫਟ ਨਹੀਂ ਕਰ ਰਿਹਾ। ਨਹੀਂ ਕਰ ਰਹੇ ਨਹੀਂ, ਦੱਸੋ ਡੇਢ ਡੇਢ ਦੋ ਦੋ ਸਾਲ ਹੋ ਗਏ ਮੈਂ ਕਿਰਾਏ 'ਚ ਬੈਠੇ ਹਾਂ। ਅਸੀਂ ਮੰਗ ਕੇ ਪਿੰਦੇ ਜੀ, ਆ ਇਹਨਾਂ ਨੇ ਮੰਗ ਕੇ ਅਸੀਂ ਤਾਂ ਕੰਮ ਮੰਗ ਕੇ ਮੇਰੇ ਕਿਸੇ ਕਿਸੇ ਦੇ ਘਰ ਮੰਗ ਕੇ ਰਹਿੰਦੇ ਆ, ਸਾਡੇ ਕੋਲ ਦੱਸੋ ਕੋਈ ਗੱਲ ਨਹੀਂ ਹੈ ਕੁਛ ਨਹੀਂ। ਕਿਹੜੀ ਕਲੋਨੀ ਹੈ ਜੀ? ਹਾਂਜੀ ਫਰੈਂਡਸ ਕਲੋਨੀ, ਫਰੈਂਡਸ ਕਲੋਨੀ ਹੈ ਜੀ। ਤੇ ਸਾਡੀਆਂ ਗਲੀਆਂ 'ਚ ਨਾ ਸਵਾਰ ਨਹੀਂ ਜੀ, 7 ਪੇਮੈਂਟ ਲੈਣੇ ਜੀ, 2018 ਦਾ ਜੀ ਨੋਟੀਫਿਕੇਸ਼ਨ ਹੋ ਚੁੱਕਿਆ ਹੈ, ਉਹ ਕਹਿੰਦਾ ਪੇਮੈਂਟ 7 ਤੋਂ ਲੈ ਰਹੇ ਹਾਂ, ਸਾਡੀ ਸੜਕ ਨਹੀਂ ਬਣਾ ਰਹੇ, ਸਾਡਾ ਸੀਵਰ ਨਹੀਂ ਬਣ ਰਿਹਾ। ਬਾਕੀ ਯਾਰ ਮਿੰਟਾਂ ਨਾਲ ਤਾਂ ਵੀ ਬਿਹਤਰ ਹਾਲ ਹੁੰਦੀ, ਪਿੰਡ ਵੀ ਵਧੀਆ ਨਾਲ ਤੇ ਯਾਰ। ਐਮਐਲਏ ਸਾਹਿਬ ਮੈਂ ਇੱਥੇ ਤੁਹਾਨੂੰ ਦੱਸਣਾ ਚਾਹੁੰਦਾ, ਤੋ ਜਿਹੜੀ ਇਹ ਅੰਮ੍ਰਿਤਸਰੀ ਕਲੋਨੀ ਦਾ ਪਲੋਟ ਬਣਾਉਣਾ ਹੈ, ਨਕਸ਼ੇ ਦਾ ਜਿੰਨੀ ਅੰਮ੍ਰਿਤਸਰੀ ਕਲੋਨੀ ਦਾ ਪਲੋਟ ਬਣਾਉਣ ਦੇ ਪੈਸੇ ਆਏ, ਸਿਰਫ ਉਹੀ ਖਰਚ ਹੋ ਸਕਦੇ ਉੱਤੇ, ਜਦੋਂ ਤੱਕ ਉਸਦੇ ਉੱਪਰ ਕੋਈ ਜਿਹਦੇ ਇਲੈਕਸ਼ਨ ਨਹੀਂ ਹੁੰਦਾ। जिस बंदे ने भी कटिया होगा, जिस बंदे ने रजिस्ट्रियां करी उन्होंने, जिस बंदे ने रजिस्ट्री करी उन्होंने प्लाट दिते है वट के कच्ची कलोनी च, ਤਾਂ ਉਸ ਬੰਦੇ ਤੇ ਆਪਾਂ ਕਾਰਵਾਈ ਤਾਂ ਬਣਦੀ। ਜਿਹੜੀ ਸਾਡੀ ਲਿਮਟ ਤੋਂ ਬਾਹਰ ਹੈ ਐਮਐਲਏ ਸਾਹਿਬ ਏਰੀ ਆ, ਉਹ ਕੱਟ ਕੇ ਵੇਚ ਗਿਆ, ਤੇ ਹੁਣ ਉਹ ਤੇ ਗਵਰਨਮੈਂਟ ਨੂੰ ਦੇਖਣਾ ਚਾਹੀਦਾ ਸੀ, ਉਸ ਵੇਲੇ ਪੁੱਡਾ ਦੇ ਅੰਦਰ ਸੀਗਾ ਸਾਰਾ। ਫਿਰ ਆਪਾਂ ਲੋਕਾਂ ਨੂੰ ਭੰਬਲ ਤੁਸੀਂ ਕੋਈ ਗਵਾਣਾ ਚੱਲ ਗਿਆ, ਪੁੱਡਾ ਚੱਲ ਗਿਆ ਜੀ, ਕਦੇ ਕਿਸੇ ਦੇ ਅੱਗੇ ਇਹ ਜਨਤਾ ਸਾਰੀ ਨਾ ਭੰਬਲ ਦੂਸਰੇ ਪਾਈ ਫਿਰਦੀ ਹੈ। ਆਪਾਂ ਨੂੰ ਖੁਦ ਨਹੀਂ ਪਤਾ ਲੱਗਦਾ ਵੀ ਆਪਾਂ ਕੰਮ ਕਿਤੇ ਕਰਾਈਏ, ਧੌਤ ਤੋਂ ਕਰਾਈਏ, ਪੰਚਾਇਤੀ ਤੋਂ ਕਰਾਈਏ, ਕਿ ਪੁੱਡਾ ਤੋਂ ਕਰਾਈਏ, ਕਿ ਗਵਾਂਡਾ ਤੋਂ ਕਰਾਈਏ, ਸਾਨੂੰ ਖੁਦ ਨਹੀਂ ਪਤਾ ਲੱਗ ਰਿਹਾ। ਮੈਨੂੰ ਤਾਂ ਆਪ ਵੀ ਮੈਂ ਭੰਬਲ ਗੁੱਸੇ ਮੈਂ ਵੀ ਫਸ ਚੁੱਕਿਆ ਵੈਸਟ, ਲੋਕ ਤਾਂ ਮੈਨੂੰ ਘੇਰਦੇ ਜਾ ਕੇ ਵੀ ਤੈਨੂੰ ਐਮਐਲਏ ਬਣਾ ਦਿਓ, ਸਾਡਾ ਕੰਮ ਕਿਉਂ ਨਹੀਂ ਹੋ ਰਿਹਾ? ਕੋਣ ਹੈ ਪਰੇਸ਼ਾਨ ਨੇ ਪਾਣੀ ਦੇ ਪਿੱਛੇ? ਬਾਬਾ ਜੀ ਕੋਣ ਅਜੇ? ਜਿਹੜਾ ਠੀਕ ਆ।
हेलो हाँ जी एक्सरसाइज करवाना है जय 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 साहब ਕੋੜਾ ਸਾਡਾ ਜੀ ਸੀਵਰ ਬੁੜਦਾ ਜੀ ਨਹੀਂ ਇਹ ਸਾਡਾ ਜੀ ਇਹ ਤੁਹਾਨੂੰ ਦੱਸ ਦਿੰਦਾ ਕਿਰਪੀ ਚੰਗੀ ਯਾਰ 1 ਸਾਲ ਹੋ ਗਿਆ ਬੰਦਿਆਂ ਨੇ ਇਹਨਾਂ ਨੂੰ ਪਾਣੀ ਵਿਛਿਆ ਘੁੰਮਦਿਆਂ ਨੂੰ ਇਹ ਪਾਣੀ ਦੀ ਪਾਈਪਲਾਈਨ ਕਿਉਂ ਨਹੀਂ ਪਈ ਮੈਂ ਦੱਸੋ ਬਸ ਸੀਵਰ ਬੋਰਡ ਦਾ ਫਾਰਮ ਬਣਾਓ ਕਿਉਂ ਨਹੀਂ ਪਾ ਰਿਹਾ ਸੀਵਰ ਬੋਰਡ ਪਾਣੀ ਪਾਈਪਲਾਈਨ ਯਾਰ ਆਪਾਂ ਪਾਣੀ ਵੀ ਨਾ ਦੇ ਸਕਦੇ 1 ਸਾਲ ਹੋ ਗਿਆ ਉਹਨਾਂ ਨੂੰ ਘੁੰਮਦਿਆਂ ਨੂੰ 4 ਸਾਲ ਉਹਨਾਂ ਨੂੰ ਪੈਸੇ ਜਮ੍ਹਾਂ ਕਰਾਏ ਹੋ ਗਏ ਸੀਵਰ ਵਾਸਤੇ ਕਿਉਂ ਨਹੀਂ ਯਾ
ਹੋ ਗਿਆ ਇਹ ਇਹ ਕਿਹੜਾ ਡਰਾਮਾ ਯਾਰ ਇੱਥੇ ਆਪਣਾ ਇਹ ਡਰਾਮਾ ਥੋੜਾ ਹੈਗਾ ਜੀ ਸਾਹਿਬ ਮਿਲਾ ਲਓ ਸੀ ਰਿਪੋਰਟ ਦਾ ਉਹਦਾ ਮਿਲਾ ਲਓ ਮੇਰੇ ਨਿਧਰ ਨੰਬਰ ਮਿਲਾ ਲਓ दो दिन कदी कह दें खराब पिछे अपने दो मोटर लगियां ना नवीं उदे च कहिंदे तार नहीं हले पई जिहड़ी नवीं मोटर दा कनैक्शन चालू नहीं करिया जिहड़ी पुरानी दा पानी आंदा गंदा आंदा ਮੰਦਰ ਦੀ ਬੈਕ ਸਾਈਡ ਤੇ ਪਾਣੀ ਬਿਲਕੁਲ ਗੰਦਾ ਆਉਂਦਾ ਜਾਂ ਮਰਜ਼ੀ ਚੈੱਕ ਕਰ ਲਓ ਨਹੀਂ ਫਿਰ ਤੁਸੀਂ ਲੋਕਾਂ ਨੂੰ ਕਿਆ ਜਵਾਬ ਦਿੰਦੇ ਹੁਣ ਤਾਂ ਤੁਹਾਨੂੰ ਚੁੰਕਾ ਹੈ ਬਸ ਜਿੱਦਾਂ ਇੱਥੇ ਤੇ ਆ ਮਿਲਦੀ ਉੱਥੇ ਉਹਨਾਂ ਨੂੰ ਕਰਦੇ ਆ ਯਾਨੀ ਕਿ ਲਾਰਾ ਲੱਪਾ ਚੱਲ ਰਿਹਾ ਹੈ ਚੱਲਦਾ ਠੀਕ ਹੈ ਇਹਦਾ ਇਹ ਮਸਲਾ ਜੀ ਸਾਡਾ ਮੇਰਾ ਨਾਮ ਬੱਦਰੀ ਪ੍ਰਸਾਦ ਹੈ ਇਹ ਮੈਂ 1.5 ਸਾਲ ਹੋ ਗਏ ਸਾਡੇ ਮਕਾਨ ਬਣੇ ਨੂੰ ਇਹ ਅੱਜ ਤੱਕ ਸਾਨੂੰ ਕੋਈ ਫੈਸਿਲਿਟੀ ਨਹੀਂ ਮਿਲੀ ਹੈ ਨਾ ਪਾਣੀ ਮਿਲਿਆ ਕਿਸ ਜਗ੍ਹਾ ਦੇ ਉੱਤੇ ਮਕਾਨ ਹੈ ਇਹ ਜਗਜੀਤ ਨਗਰ ਫਰੈਂਡ ਕਲੋਨੀ ਹੈ ਸਰ ਕੀ ਸਮੱਸਿਆ ਆ ਰਹੀ ਹੈ ਸਮੱਸਿਆ ਸਰ ਪਾਣੀ ਦੀ ਤੇ ਸੜਕ ਦੀ ਕਿੰਨੇ ਟਾਈਮ ਤੋਂ 1.5-2 ਸਾਲ ਹੋ ਗਏ ਸਰ ਮਕਾਨ ਬਣਾਏ ਨੂੰ ਨਾ ਅੱਜ ਤੱਕ ਸੜਕ ਬਣੀ ਨਾ ਕੋਈ ਪਾਣੀ ਦਾ ਬਿੱਲ ਆਉਂਦੇ ਬਿੱਲ ਆਉਂਦੇ ਸਰ ਕਿੰਨਾ ਬਿੱਲ ਆ ਗਿਆ ਤੁਹਾਨੂੰ ਇਸ ਵਾਰ ਬਿੱਲ ਉਹੀ 150 ਰੁਪਏ ਆਉਂਦਾ ਸਰ ਮਹੀਨੇ ਦਾ ਅਤੇ ਕਨੈਕਸ਼ਨ ਵਗੈਰਾ ਕੋਈ ਪਾਣੀ ਦਾ ਹੈ ਨਹੀਂ ਤੁਹਾਨੂੰ ਨਹੀਂ ਜੀ ਕੁਛ ਪਾਣੀ ਨਹੀਂ ਹੈ ਅਸੀਂ ਹੋਰ ਕਿਸੇ ਦੇ ਘਰਾਂ ਤੋਂ ਪਾਣੀ ਲੈ ਕੇ ਅਸੀਂ ਆਪਣਾ ਗੁਜ਼ਾਰਾ ਕਰ ਰਹੇ ਹਾਂ ਨਹੀਂ ਬਿਨਾਂ ਪਾਣੀ ਦੇ ਕਨੈਕਸ਼ਨ ਤੋਂ ਤੁਹਾਨੂੰ ਬਿੱਲ ਕਿੱਦਾਂ ਆ ਰਿਹਾ ਤਾਂ ਪਤਾ ਨਹੀਂ ਸਰ ਇਹਨਾਂ ਦਾ ਕੀ ਹੈ ਕੀ ਸਿਸਟਮ ਹੈ ਤੁਸੀਂ ਇਸਦੇ ਲਈ ਕਿਸੇ ਨੂੰ ਸ਼ਿਕਾਇਤ ਵਗੈਰਾ ਕੀਤੀ ਸ਼ਿਕਾਇਤ ਤਾਂ ਇਹਨਾਂ ਨੂੰ ਐਪਲੀਕੇਸ਼ਨਾਂ ਦਿੱਤੀ ਸੀਗੀ ਸਰ ਕਿ ਮੇਰਾ ਮਸਲਾ ਹੱਲ ਕੀਤਾ ਜਾਵੇ ਇਹਨਾਂ ਨੇ ਕੁਛ ਨਹੀਂ ਕੀਤਾ ਅਤੇ ਹੁਣ ਅੱਜ ਤੁਸੀਂ ਕਿਸ ਤਰ੍ਹਾਂ ਜਾਣ ਕੇ ਸੰਦੂਆ ਸਾਹਿਬ ਨਾਲ ਸਾਡੀ ਗੱਲ ਹੋਈ ਹੈ ਅਤੇ ਆ ਕਰਕੇ ਇਹਨਾਂ ਨੇ ਜੋ ਵੀ ਗੱਲ ਕੀਤੀ ਹੈ ਉਹ ਸਾਹਿਬ ਨਾਲ ਕੀ ਜਾਣਦੇ ਹੋ ਵੀ ਕਿਸ ਤਰ੍ਹਾਂ ਦੀ ਕਾਰ ਸਰ ਮੈਂ ਤਾਂ ਇਹੀ ਚਾਹੁੰਦਾ ਕਿ ਸਾਨੂੰ ਪਾਣੀ ਦਾ ਸੁਵਿਧਾ ਅਤੇ ਸੜਕ ਮੁਕੰਮਲ ਕਰਕੇ ਦਿੱਤਾ ਜਾਵੇ ਤਾਂ ਕਿ ਅਸੀਂ ਆਪਣੀ ਰਿਹਾਇਸ਼ 'ਤੇ ਆ ਕੇ ਰਹਿ ਸਕਾਂ ਸੰਦੂਆ ਸਾਹਿਬ ਕੀ ਮਾਮਲਾ ਕੀ ਹੈ ਦੇਖੋ ਇਹਨਾਂ ਨੇ ਨਗਰ ਕੌਂਸਲ ਵਾਸਤਾ 72,413 ਰੁਪਏ 43,000 ਰੁਪਏ ਜਮ੍ਹਾਂ ਸੀਵਰ ਵਾਸਤਾ ਜਮ੍ਹਾਂ ਕਰਵਾਏ ਤੇ ਸੀਵਰ ਵੀ ਪੈ ਗਏ ਨਾਲੇ ਪਾਣੀ ਵਾਸਤੇ ਜਮ੍ਹਾਂ ਕਰਵਾਏ ਤੇ 2018-18-3-2019 ਨੋਟੀਫਿਕੇਸ਼ਨ ਵੀ ਹੋ ਚੁੱਕਿਆ ਵਾ ਕਿ ਇਹਨਾਂ ਦਾ ਪਾਣੀ ਦੀ ਪਾਈਪਲਾਈਨ ਪਾਸ ਇਹਨਾਂ ਨੂੰ ਪਾਣੀ ਦਿਓ ਪਰ ਇਹਨਾਂ ਨੂੰ ਇਹ ਬਿੱਲ ਵੀ ਆ ਗਿਆ ਜੀ 16-3-21 ਨੂੰ ਬਿੱਲ ਵੀ ਆ ਚੁੱਕਿਆ ਇਹਨਾਂ ਦਾ ਪਾਣੀ ਦਾ ਪਰ ਹਜੇ ਤੱਕ ਇਹਦੀ ਪਾਈਪਲਾਈਨ ਨਹੀਂ ਪਈ ਇਹਦੇ ਘਰਾਂ 'ਚ ਪਾਣੀ ਨਹੀਂ ਪੁੱਜਿਆ ਹੈਗਾ ਬਿੱਲ ਪਹਿਲਾਂ ਭੇਜਤੇ ਨਗਰ ਕੌਂਸਲ ਨੇ ਕਮੇਟੀ ਨੇ ਇਹ ਸਾਰੀ ਈਓ ਦੀ ਇਹਨਾਂ ਦੇ ਪ੍ਰਸ਼ਾਸਨ ਦੀ ਮਿਲੀ ਭੁਗਤ ਹੈ ਮੈਨੂੰ ਦੱਸਦੇ ਆ ਕਦੇ ਵੀ ਸਾਡੇ ਸੀਵਰ ਉਹਨਾਂ ਨਾਲ ਸੀਵਰ ਵਾਲਿਆਂ ਦੀ ਪ੍ਰੋਬਲਮ ਹੈਗੀ ਹੈ ਕਦੇ ਕਿਸੇ ਦੀ ਪ੍ਰੋਬਲਮ ਦੱਸਦੇ ਕਦੇ ਕਿਸੇ ਦੀ ਪ੍ਰੋਬਲਮ ਦੱਸਦੇ ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਇਹ ਜਾਣ ਕਿੱਥੇ ਲੋਕ ਜਦੋਂ ਮੀਓ ਸਾਹਿਬ ਕੋਲ ਆਇਆ ਉਹ ਕਹਿੰਦਾ ਜੀ ਮੇਰੀ ਪ੍ਰੋਬਲਮ ਨਹੀਂ ਹੈਗੀ ਪਰ ਹੁਣ ਇਹਨਾਂ ਨੇ ਮੈਨੂੰ ਵਿਸ਼ਵਾਸ ਤਾਂ ਦਿੱਤਾ ਵੀ ਜਲਦੀ ਤੋਂ ਜਲਦੀ ਅਸੀਂ ਕੰਮ ਕਰਕੇ ਦੇਵਾਂਗੇ ਪਰ ਇਹ ਦੇਖੋ ਸਰਕਾਰ ਦੇ ਹਾਲਾਤ ਇਹਨਾਂ ਲੋਕਾਂ ਦੇ ਅਫਸਰਾਂ ਦੇ ਹਾਲਾਤ 17 ਦਾ ਵਿੱਚ ਇਹਨਾਂ ਨੇ ਪੈਸੇ ਜਮ੍ਹਾਂ ਕਰਾਏ 18 ਦੇ ਵਿੱਚ ਨੋਟੀਫਿਕੇਸ਼ਨ ਹੋਇਆ 19 ਦੇ ਵਿੱਚ ਨੋਟੀਫਿਕੇਸ਼ਨ ਹੋਇਆ 18-3-19 ਨੂੰ ਬਿੱਲ ਵੀ ਆ ਚੁੱਕਿਆ ਹੈ ਪਰ ਇਹਨਾਂ ਦੀ ਸੀਵਰ ਦੀ ਪਾਣੀ ਦੀ ਲਾਈਨ ਨਹੀਂ ਪਈ ਨਾ ਇਹਨਾਂ ਨੂੰ ਪਾਣੀ ਮਿਲਿਆ ਹੈਗਾ ਸੰਦੂਆ ਸਾਹਿਬ ਇੱਕ ਪਾਸੇ ਤਾਂ ਸਰਕਾਰ ਜਾਂ ਸਰਕਾਰ ਦੇ ਨੁਮਾਇੰਦੇ ਜਾਂ ਜਿਹੜੇ ਅਫਸਰ ਹੈ ਉਹ ਵੱਡੇ ਵੱਡੇ ਦਾਅਵੇ ਕਰਦੇ ਨੇ ਕਿ ਹਰ ਇੱਕ ਪ੍ਰਬੰਧ ਉਹ ਪੁਖਤਾ ਕਰ ਲੈਂਦੇ ਨੇ ਅਤੇ ਲੋਕਾਂ ਨੂੰ ਜਿਹੜੀਆਂ ਸਹੂਲਤਾਂ ਮਿਲ ਰਹੀਆਂ ਪਰ ਰੋਪੜ ਸ਼ਹਿਰ ਦੇ ਵਿੱਚ ਵੱਡੀ ਤਰਾਸਦੀ ਹੈ ਵੀ ਪਾਣੀ ਨਹੀਂ ਮਿਲ ਰਿਹਾ ਲੋਕਾਂ ਨੂੰ ਪੀਣ ਵਾਲਾ ਮੈਂ ਤੁਹਾਨੂੰ ਕੀ ਕਹਿੰਦਾ ਵੀ ਇੱਕ ਨਹੀਂ ਮੈਂ ਜਿੱਥੇ ਵੀ ਜਾਂਦਾ ਹੈ ਹਰ ਸ਼ਹਿਰ ਦਾ ਵਿੱਚ ਇੱਕੋ ਲੋਕਾਂ ਦੀ ਸਮੱਸਿਆ ਪਾਣੀ ਨਹੀਂ ਹੈਗਾ ਸਾਡੀ ਸੀਵਰ ਦੀ ਪ੍ਰੋਬਲਮ ਹੈਗੀ ਸਾਡੀ ਆਹ ਪ੍ਰੋਬਲਮ ਹੈਗੀ ਹੈ ਮੈਨੂੰ ਇਹ ਲੱਗਦਾ ਨਹੀਂ ਵੀ ਅਫਸਰ ਕਰਦੇ ਕਿਆ ਕੰਮ
ਇਹ ਬਿਲਕੁਲ ਅਧਿਕਾਰੀ ਮਾੜੇ ਅਧਿਕਾਰੀ ਟੱਕਰ ਗਏ ਸਾਨੂੰ ਮਿੱਠੀਆਂ ਗੋਲੀਆਂ ਦੇ ਕੇ ਇੱਥੇ ਦੇ ਭੇਜ ਦਿੰਦੇ ਇਹਨਾਂ ਲੋਕਾਂ ਦੇ ਪੈਰ ਨਹੀਂ ਲੱਗਣ ਦਿੰਦੇ ਜਦ ਮੈਂ ਆਉਂਦਾ ਮੈਨੂੰ ਵੀ ਮਿੱਠੀਆਂ ਗੋਲੀਆਂ ਉਲਟ ਗਲਤ ਮਿੱਠੀਆਂ ਗੋਲੀਆਂ ਦੇ ਕੇ ਭੇਜਦੇ ਵੀ ਇਹ ਕੰਮ ਨਹੀਂ ਹੁੰਦਾ ਮੈਂ ਇਹਨਾਂ ਨੂੰ ਹੁਣ ਸਖ਼ਤ ਤਾੜਨਾ ਵੀ ਕਹਿੰਦਾ ਵੀ ਜੇ ਨਹੀਂ ਕੰਮ ਕਰਿਆ ਤਾਂ ਉੱਥੇ ਕੰਮ ਕਰਾਉਣਾ ਜਾਣਦੇ ਆ ਲੋਕਾਂ ਨਾਲ ਲੈ ਕੇ ਤੁਹਾਡਾ ਘਰਾਓ ਕਰਾਂਗੇ ਇਹਦਾ ਕੰਮ ਕਰੋ ਜੋ ਸਾਡੀ ਪਬਲਿਕ ਕਹਿੰਦੇ ਕੰਮ ਹੋਣੇ ਜ਼ਰੂਰੀ ਹੈ ਇਸ ਤਰ੍ਹਾਂ ਨੇ ਬਿੱਲ ਭੇਜੇ ਆ ਬਿਨਾਂ ਪਾਣੀ ਦੇ ਕਨੈਕਸ਼ਨ ਦਿੱਤੇ ਜਾਂ ਬਿਨਾਂ ਪਾਣੀ ਦੀ ਸਪਲਾਈ ਚਾਲੂ ਕੀਤੇ ਉਹਨਾਂ ਖਿਲਾਫ਼ ਕਾਰਵਾਈ ਦੀ ਮੰਗ ਹੋਣੀ ਚਾਹੀਦੀ ਹੈ ਕਾਰਵਾਈ ਮੈਂ ਤਾਂ ਇਹ ਗੱਲ ਕਹਿੰਦਾ ਜੇ ਇਹਨਾਂ ਨੂੰ ਬਿੱਲ ਆਏ ਤਾਂ ਕਾਰਵਾਈ ਕਿਉਂ ਨਹੀਂ ਹੋਣੀ ਚਾਹੀਦੀ ਜਾਂ ਇਹਨਾਂ ਦਾ ਪਾਣੀ ਦੀ ਲੈਣੇ ਨਹੀਂ ਪਏ ਪਾਣੀ ਦੇ ਬਿੱਲ ਕਿਉਂ ਮੈਂ ਆ ਗਏ ਬੜਾ ਕੁਐਸਚਨ ਹੈ ਇਹ ਵੱਡੀ ਗੱਲ ਹੈ ਵੱਡਾ ਕੁਐਸਚਨ ਉੱਠ ਰਿਹਾ ਇਹ ਸਾਰੇ ਜਿਹੜੇ ਅਧਿਕਾਰੀ ਆ ਮਿਲੇ ਹੋਏ ਹੈ ਕੋਈ ਕੰਮ ਨਹੀਂ ਕਰਦੇ ਲੋਕਾਂ ਨੇ ਦੇਖੋ ਇੰਨੇ ਇੰਨੇ ਪੈਸੇ 75-75 ਹਜ਼ਾਰ 80-80 ਹਜ਼ਾਰ ਰੁਪਏ ਇਹਨਾਂ ਨੇ 2017 ਦਾ ਜਮ੍ਹਾਂ ਕਰਾਇਆ ਵਾ ਅੱਜ ਤੱਕ ਇਹਨਾਂ ਨੂੰ 5 ਸਾਲ 'ਚ ਫੈਸਿਲਿਟੀ ਨਹੀਂ ਮਿਲੀ ਲੋਕਾਂ ਨੂੰ ਸੁਣਾ ਸਾਹਿਬ ਇਸ ਮੁੱਦੇ ਨੂੰ ਤੁਸੀਂ ਜਾਂਚ ਲਈ ਭੇਜੋਗੇ ਵੀ ਜਾਂਚ ਹੋਣੀ ਚਾਹੀਦੀ ਹੈ ਜ਼ਰੂਰ ਮੈਂ DC ਸਾਹਿਬ ਨਾਲ ਅੱਜ ਮੀਟਿੰਗ ਹੈਗੀ ਆ ਉੱਥੇ ਤੁਹਾਡੇ ਤਬਾੜੀ ਸਾਹਿਬ ਨੇ ਵੀ ਆਉਣਾ ਹੈਗਾ ਕਮੇਟੀ ਦੀ ਮੀਟਿੰਗ ਹੈ ਉੱਥੇ ਤਾਂ ਮੈਂ ਜ਼ਰੂਰ ਇਹਨਾਂ ਇਸ ਮੁੱਦੇ ਨੂੰ ਉਠਾਵਾਂਗਾ ਇਸ ਸਾਰੇ ਮਾਮਲੇ ਨੂੰ ਲੈ ਕੇ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਭਜਨ ਚੰਦ ਨੇ ਕਿਹਾ ਹੈ ਕਿ ਪਾਈਪਲਾਈਨ ਪਾਉਣ ਦਾ ਕੰਮ ਸੀਵਰੇਜ ਬੋਰਡ ਦਾ ਹੈ ਉਹਨਾਂ ਕਿਹਾ ਹੈ ਕਿ ਮਸਲੇ ਦੇ ਹੱਲ ਲਈ ਉਹਨਾਂ ਨੇ ਸ਼ਿਕਾਇਤਕਰਤਾ ਨੂੰ ਕਿਹਾ ਹੈ ਕਿ ਹੋਰ ਥਾਂ ਤੇ ਕਨੈਕਸ਼ਨ ਜੋੜ ਕੇ ਪਾਣੀ ਦੀ ਸਪਲਾਈ ਚਾਲੂ ਕਰ ਦਿੱਤੀ ਜਾਵੇਗੀ ਮਾਮਲਾ ਤਾਂ ਜੋ MLA ਸਾਹਿਬ ਨੇ ਪੁਆਇੰਟ ਚੁੱਕਿਆ ਉਹ ਸ਼ੀਰਵਾਦ ਹੋਟਲ ਦੇ ਪਿੱਛੇ ਇੱਕ ਪਾਣੀ ਦੇ ਕਨੈਕਸ਼ਨ ਦਾ ਸੀਗਾ ਮਸਲਾ ਕਿਉਂਕਿ ਉਹਦੇ 'ਚ ਉਹ ਵੀ ਲਗਭਗ ਘੱਟੋ ਘੱਟ 3-4 ਮਹੀਨੇ ਮੇਰੇ ਨੋਟ 'ਚ ਵੀ ਇਹ ਮਾਮਲਾ ਹੈਗਾ ਕਿਉਂਕਿ ਉੱਥੇ ਸੀਵਰੇਜ ਦਾ ਕਨੈਕਸ਼ਨ ਜਿੰਨੇ 72,000 ਸਮਥਿੰਗ ਉਹਨਾਂ ਨੇ ਜਮ੍ਹਾਂ ਕਰਵਾਏ ਨੇ ਸੀਵਰ ਦਾ ਕਨੈਕਸ਼ਨ ਚੱਲ ਰਿਹਾ ਉਹਨਾਂ ਦਾ ਪਾਣੀ ਨਹੀਂ ਘਰ ਉੱਥੇ ਆ ਰਿਹਾ ਕਿਉਂਕਿ ਉਹਨਾਂ ਨੇ ਆਨਲਾਈਨ ਵੀ ਕੰਪਲੇਂਟ ਪਾਈ ਸੀ MLA ਸਾਹਿਬ ਦਾ ਇਹੀ ਮੇਨ ਮੁੱਦਾ ਸੀਗਾ ਵੀ ਇਹ ਬੇਸਿਕ ਕਮਿਊਨਿਟੀ ਮਿਲਣੀ ਚਾਹੀਦੀ ਪਾਣੀ ਦੇ ਮੁੱਦੇ ਵਾਸਤੇ ਮੇਰੀ ਬ੍ਰਾਂਚ ਨੇ ਇਹ ਗੱਲ ਕਹੀ ਸੀ ਵੀ ਇਹ ਜਿੱਥੇ ਉਹਨਾਂ ਦਾ ਘਰ ਹੈ ਮੇਨ ਗਲੀ ਦੇ ਵਿੱਚ ਅਜੇ ਤੱਕ ਪਾਈਪਲਾਈਨ ਨਹੀਂ ਹੈਗੀ ਅਤੇ ਜਿਹੜੀ ਪਾਈਪਲਾਈਨ ਪਾਉਣ ਦਾ ਕੰਮ ਹੈਗਾ ਉਹ ਪਾਈਪਲਾਈਨ ਸੀਵਰੇਜ ਬੋਰਡ ਕੋਲੋਂ ਪਾਈ ਜਾਣੀ ਹੈ ਸੀਵਰੇਜ ਬੋਰਡ ਵੱਲੋਂ ਤਵੀਨਾ ਆ ਕੇ ਨਗਰ ਕੌਂਸਲ ਉਹਨਾਂ ਨੂੰ ਪੈਸੇ ਜਮ੍ਹਾਂ ਕਰਵਾ ਦੂਗੀ ਇਹਦਾ ਮੀਨ ਟਾਈਮ ਉਹ ਮਿਸਟਰ ਵਰਨ ਕੁਮਾਰ ਨੂੰ ਜਿਹਨਾਂ ਦਾ ਇਹ ਕੇਸ ਹੈਗਾ ਪਾਣੀ ਦਾ ਉਹਨਾਂ ਨੂੰ ਇਹ ਨਗਰ ਕੌਂਸਲ ਨੇ ਰਿਟਰਨ 'ਚ ਵੀ ਦੱਸਿਆ ਸੀਗਾ ਔਨਲਾਈਨ ਕੰਪਲੇਂਟ ਦਾ ਜਵਾਬ ਵੀ ਦਿੱਤਾ ਸੀਗਾ ਵੀ ਜਦੋਂ ਤੱਕ ਇਹ ਜਿਹੜੀ ਮੇਨ ਗਲੀ ਦੇ ਵਿੱਚ ਪਾਈਪ ਨਹੀਂ ਪੈ ਜਾਂਦੀ ਉਦੋਂ ਤੱਕ ਤੁਹਾਡੀ ਪਾਣੀ ਦੀ ਸਮੱਸਿਆ ਬੈਕ ਸਾਈਡ ਤੋਂ ਕਨੈਕਸ਼ਨ ਜੋੜ ਕੇ ਕਰ ਦਿੱਤੀ ਜਾਊਗੀ ਅਤੇ ਜਦੋਂ ਵੀ ਤੁਸੀਂ ਕਨੈਕਸ਼ਨ ਲੈਣਾ ਚਾਹੁੰਦੇ ਹੋ ਸਾਨੂੰ ਦੱਸਤਾ ਜਾਵੇ ਅਸੀਂ ਪੁਲਿਸ ਤੋਂ ਲੈ ਕੇ ਬੈਕ ਸਾਈਡ ਤੋਂ ਤੁਹਾਨੂੰ ਕਨੈਕਸ਼ਨ ਜਾਰੀ ਕਰਵਾਵਾਂਗੇ ਇਹਦਾ ਮੇਨ ਟਾਈਮ ਜਿਹੜੀ ਮੇਨ ਲਾਈਨ ਦੇ ਵਿੱਚ ਪਾਈਪ ਹੈ ਉਹ ਪਾਉਣ ਦਾ ਜਦੋਂ ਵੀ ਕੰਮ ਸ਼ੁਰੂ ਜਲਦੀ ਕਰਵਾਉਣ ਦੀ ਕਿੰਨੇ ਦਿਨ ਸਰ ਇਹਨਾਂ ਨੇ ਕਿਹਾ ਵੀ ਜਿਹੜੇ ਅਸੀਂ ਨਕਸ਼ੇ ਵਗੈਰਾ ਦੀ ਫੀਸ ਵੀ ਦੇ ਚੁੱਕੇ ਹਾਂ ਅਤੇ ਸਾਰਾ ਕੁਛ ਅਸੀਂ ਕਰ ਚੁੱਕੇ ਹਾਂ ਜਿਹੜੀ ਫਿਰ ਵੀ ਜਿਹੜੇ ਕਿ ਸਾਨੂੰ ਜਿਹੜੀ ਰੈਗੂਲਰ ਕਰਨ ਦੇ ਵਿੱਚ ਇਹਨਾਂ ਨੂੰ ਬਹੁਤ ਦਿੱਕਤਾਂ ਕਰ ਰਹੇ ਹੈ ਨਹੀਂ ਇਹ ਵਰੁਣ ਕੁਮਾਰ ਜੀ ਦਾ ਮੁੱਦਾ ਨਹੀਂ ਹੈ ਇਹ ਤਾਂ ਤੁਹਾਡਾ ਉਹ ਯਾਦ ਨਗਰ ਵਾਲੇ ਗੱਲ ਕਹਿ ਰਹੇ ਨਾ ਠੀਕ ਹੈ ਜਿਹੜੀਆਂ ਅਨਅਥਰਾਈਜ਼ ਕਲੋਨੀਆਂ ਦੇ ਵਿੱਚ ਇਹ ਚੀਜ਼ ਹੈਗੀ ਹੈ ਉਹਨਾਂ ਨੂੰ ਪਲਾਟ ਰੈਗੂਲਰ ਕਰਵਾ ਕੇ ਹੀ ਨਕਸ਼ਾ ਪਾਸ ਕਰਵਾਉਣਾ ਪੈਂਦਾ ਨਕਸ਼ਾ ਵਿਦਨ ਮਿਊਂਸੀਪਲ ਲਿਮਿਟ ਚਾਹੇ ਉਹ ਅਨਅਥਰਾਈਜ਼ ਕਲੋਨੀ ਹੈ ਚਾਹੇ ਉਹਦਾ ਆਪਣਾ ਪਲਾਟ ਹੈ ਬਿਲਡਿੰਗ ਦਾ ਨਕਸ਼ਾ ਪਾਸ ਹੀ ਕਰਵਾਉਣਾ ਪੈਂਦਾ ਬਾਈਲਾਸ ਔਰ ਉੱਥੇ ਜਿਹੜੀ ਫੈਸਿਲਿਟੀਜ਼ ਦਾ ਕੰਮ ਹੈ ਚਾਹੇ ਅਨਅਥਰਾਈਜ਼ ਹੈ ਉਹ ਪ੍ਰੋਪਰ ਸਕੀਮ ਦੇ ਦੁਆਰਾ ਹੀ ਪਾਸ ਕੀਤੀ ਜਾਂਦੀ ਹੈ ਜਿਹੜੀ ਆਜ਼ਾਦ ਨਗਰ ਕਿਉਂਕਿ ਸਰਕਾਰ ਹਰ ਵੇਲੇ ਵਾਰ ਵਾਰ ਇਹੀ ਮੁੱਦਾ ਚੁੱਕਦੀ ਹੈ ਵੀ ਅਨਅਧਿਕਾਰਤ ਕਲੋਨੀਆਂ ਵਿੱਚੋਂ ਖਰੀਦਦਾਰ ਔਰ ਵੇਚਦਾਰ ਨੂੰ ਹਮੇਸ਼ਾ ਹੀ ਸਾਵਧਾਨ ਰਹਿਣਾ ਚਾਹੀਦਾ ਸਰ ਕਦੋਂ ਤੱਕ ਹੋ ਜਾਊਗਾ ਕੰਪਲੀਟ ਦੇਖੋ ਕਦੋਂ ਤੱਕ ਨਹੀਂ ਆਪਾਂ ਕਹਿ ਸਕਦੇ ਕਿਉਂਕਿ ਹੁਣ AME ਸਾਹਿਬ ਮੇਰੇ ਕੋਲ ਨੇ ਵੀ ਉਹਨਾਂ ਨੂੰ MLA ਸਾਹਿਬ ਨੇ ਵੀ ਐਕਸ਼ਨ ਸੀਵਰੇਜ ਬੋਰਡ ਨੂੰ ਕਿਹਾ ਜਿੱਦਾਂ ਹੀ ਅੱਜ ਦਾ ਹੋ ਸਕਦਾ ਵੀ ਸਾਨੂੰ ਅੱਜ ਹੀ ਅਸੀਂ ਉਹਨਾਂ ਨੂੰ ਪੈਸਾ ਪਾਸ ਕਰਵਾ ਕੇ ਟ੍ਰਾਂਸਫਰ ਕਰਵਾ ਦਿੰਦੇ ਜਿਹੜੀ ਕਲੋਨੀ ਹੈ ਇਸ ਸਮੇਂ ਇਹ ਨਗਰ ਕੌਂਸਲ ਦੇ ਵਿੱਚ ਪੈ ਰਹੀ ਹੈ ਕਿ ਪੰਚਾਇਤ ਦੇ ਵਿੱਚ ਹੈ ਨਹੀਂ ਨਗਰ ਕੌਂਸਲ 'ਚ ਇਹਦੀ ਜਿਹੜੀ ਵੋਟਿੰਗ ਉਹਦੇ 'ਚ ਮੌਕੇ ਦੇ ਸਾਈਡ ਦਾ ਦੇਖਣਾ ਵੀ ਕਿੰਨਾ ਏਰੀਆ ਅੰਦਰ ਹੈ ਕਿੰਨਾ ਬਾਹਰ ਹੈ ਸਿਰਫ ਇੱਕ ਗਲੀ ਕਿੰਨੇ AME ਸਾਹਿਬ ਦੱਸ ਸਕਦੇ ਇਹ ਕਿੰਨੇ ਸਮੇਂ ਤੋਂ ਜਿਹੜੀ ਨਗਰ ਕੌਂਸਲ ਦੇ ਅੰਦਰ ਹੈ ਜੀ ਹੁਣੇ 2 ਸਾਲ ਪਹਿਲਾਂ ਜ਼ਿਕਰਯੋਗ ਹੈ ਕਿ ਨਗਰ ਕੌਂਸਲ ਦੀ ਹੱਦ ਦੇ ਅੰਦਰ ਲੈਂਡ ਮਾਫੀਆ ਮਿਲੀ ਭੁਗਤ ਨਾਲ ਗੈਰ ਕਾਨੂੰਨੀ ਕਲੋਨੀਆਂ ਕੱਟ ਕੇ ਲੋਕਾਂ ਤੋਂ ਮੋਟੇ ਪੈਸੇ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ ਤੇ ਜਨਤਾ ਵੀ ਸਸਤੇ ਰੇਟਾਂ ਦੇ ਚੱਕਰ 'ਚ ਇਹਨਾਂ ਗੈਰ ਕਾਨੂੰਨੀ ਕਲੋਨੀਆਂ 'ਚ ਪੈਸੇ ਫਸਾ ਲੈਂਦੀ ਹੈ ਪਰ ਬਾਅਦ ਵਿੱਚ ਇਹਨਾਂ ਗੈਰ ਕਾਨੂੰਨੀ ਕਲੋਨੀਆਂ ਦੇ ਵਿੱਚ ਜਦੋਂ ਲੋਕਾਂ ਨੂੰ ਸਹੂਲਤਾਂ ਨਹੀਂ ਮਿਲਦੀਆਂ ਫਿਰ ਲੋਕ ਸਰਕਾਰ ਅਤੇ ਸੰਬੰਧਿਤ ਅਧਿਕਾਰੀਆਂ ਨੂੰ ਕੋਸਦੇ ਨੇ ਜੁੱਦਾ ਸਮੇਂ ਦੇ ਵਿੱਚ ਵੀ ਨਗਰ ਕੌਂਸਲ ਰੂਪਨਗਰ ਦੇ ਅੰਦਰ ਵੱਡੇ ਪੱਧਰ 'ਤੇ ਗੈਰ ਕਾਨੂੰਨੀ ਕਲੋਨੀਆਂ ਕੱਟੀਆਂ ਜਾਂਦੀਆਂ ਨੇ ਅਤੇ ਨਗਰ ਕੌਂਸਲ ਕੁੰਭਕਰਨੀ ਨੀਂਦ ਸੁੱਤਾ ਪਿਆ ਹੈ ਰੂਪਨਗਰ ਤੋਂ ਸੱਜਣ ਸਿੰਘ ਸੈਣੀ ਦੀ ਰਿਪੋਰਟ ਸਾਂਝਾ TV ਪਲੀਜ਼ ਸਬਸਕ੍ਰਾਈਬ ਆਵਰ ਚੈਨਲ ਐਂਡ ਪ੍ਰੈਸ ਦਾ ਬੈਲ ਆਈਕਨ ਤਾਂ ਕਿ ਕੋਈ ਵੀ ਨਵੀਂ ਅਪਡੇਟ ਤੁਸੀਂ ਬਿਲਕੁਲ ਵੀ ਮਿਸ ਨਾ ਕਰੋ